मेरी ज्वाइनिंग तो बाद बहुत सारिया कंप्लेंट्स इन लड़कियां दियां सी जिन्हां बेचारियां नूं जस्टिस ही नहीं मिल पा रहा और हाले भी जिहड़े ए रेशो है डे बाय डे साडी वधदी जा रही ते अज जो लड़कियां रिगार्डिंग ही कि आपां हुण इन्हां नूं इस करके इत्थे बुलाया गया सी कि आपां की कर सकदे आ क्यों इन्हां दा कोई सोल्यूशन निकल नहीं पा रहा कुछ जिहड़ियां कि डिस्ट्रिक्ट पद्धर ते आपां कम इन्हां नाल ही सैल कर सकते ने बहुत सारिया कंप्लेंट्स एहोजियां ने लोगों दियाँ कि जिथे लड़कियों का कहना है कि सानू सुनिया नहीं जाता जेडे एन आर आई सैल के अंडर आते हैं उत्थे सुनिया नहीं जाता क्योंकि चाहे एन आर आई सैल इन मैटर्स में देख रहे हैं पर बाहर जड़ी लड़कियों के नाल इत्थे पंजाब दियाँ ने साडा ते कंसर्न है साढ़े तो पंजाब दियाँ बेटियां ने मेरा कंसर्न है उन्होंने मेरे को आंदियां ने एक उम्मीद लैके उदो बड़ा मैं बुरा लगता है कि जो आप कर सकते हैं वो क्यों नहीं कर सकते कमीशन बहुत कुछ जे एन आर आई सैल सानू नाल सपोर्ट करे तो कमीशन बहुत कुछ अज उन्होंने कुछ एहोजी सजेशन आपस में एक्सचेंज किए उन्होंने मैंने कुछ सजेशन दिखाई कि आप कर सकते हैं मैं भी उन्होंने कुछ आइडियाज दिते ने कि इस तरह आप प्रॉब्लम्स को बहुत हद तक सॉर्ट आउट कर सकते हैं पर एक शुरुआत कर पहल कर जरूरत है आने वाले समय से डी जी साहब नाल एक 15 अगस्त तो बाद एक पूरे पंजाब के एन आर आई सैल के हर डिस्ट्रिक्ट के जिन्हें इंचार्ज ने उन्होंने नाल एक बड़े पद्धर की मीटिंग की जाएगी तो इनते एक जांच भी की जाएगी कितने कितने लड़कियों की जो शिकायत ने कि इनते कमी कितने हैगी है कमी एन आर आई सैल वालों वे या जड़े उस लैवल से उस थाने जड़े एस एच ओ ने इंचार्ज ने क्योंकि कुछ बच्चियों के इदा के एलीगेशन ने वो एक जांच का विषय है मेरा बड़ा कंसर्न है मेरा कंसर्न है कि ना कि सिचुएशन जी होंगी है लॉ एंड ऑर्डर पर भी आके मैं नहीं चाहती स्थिति आने वाले समय च होर बिगड़े क्योंकि जोड़ा हूँ समा साढ़े यूथ में लैके ब लड़कियों का तो जड़िया बेचारियाँ हजारों की तादाद बच्चिया बैठिया हुई ने इस टाइम जिन्हों मुंडे विह करके बच्चे पैदा करके छड़ के बेचारियाँ सफर कर रही ने परिवार टुट चुके ने सुनवाई कित है नहीं पर इन्दे विच जे अपनी इमोशंस नाल रिलेट करके कोई काम करना चाहे तो बहुत कुछ कर सकते हैं मेरा सिर्फ कंसर्न यही है ये कि मेरे को कुछ इदा के सुझाव मेरे को है जो मैं उन्होंने दिते मैं ये लगता है पिछले कुछ समय मैं 3 तो 4 केस एक महीने के अंदर ही लड़कियों तो रिलेटेड सी कि जड़े परिवार और बच्चे सामने नहीं आना चाहते क्योंकि साड़ी सोसाइटी इस चीज़ को मैं उन्होंने भावनावान का सम्मान करनी हाँ नहीं अगे आना चाहती हाँ परिवार नहीं आ जिन्हों चीज़ों तो लोग डरते रहते उन्होंने सम्मान मैं रोक ले बच्चियों एक तो आप एयरपोर्ट तो पकड़े पुलिस के सहयोग न एक तो पासपोर्ट लैके वो मुंडा कोर्ट मैरिज नहीं करवा के खुश इदा के केस मैं बहुत सारे मैं चलो चेयरपर्सन ना मेरा पर्स बनता है लोगों की होप जुड़ी हुई है मैं अपनी ड्यूटी ईमानदारी निभा रही हाँ जे थोड़ा जा इमोशंस नाल रिलेट करके बड़ा संजीदा मुद्दा है पंजाब की जड़ी साड़ी पॉपुलेशन है पंजाब के जड़े लोग ने मोस्ट ऑफ द हर फैमिली चो पिंड चो एक बच्चा बाहर किसी की लड़की किसी का लड़का जे ए धोखे नाल जुड़ जाएगा तो समझ लो तुम भी देखो कि किन्ने परिवार इस टाइम दुख वाली पोजिशन इतने जो रिसेंटली मामला होया बरनाला एक बच्चे ने जान देती इदा दी होर कंप्लेंट आ रही है मैं नहीं चाहती साड़ी पंजाब की सिचुएशन आने वाले समय जिहड़ा समाजिक ताना बाना है जिहड़ी एक सिचुएशन लॉ एंड ऑर्डर से भी आके डिपेंड करती है सरकारां दा की रोल है वो एक तस्वीर मैं सरकार दे नाल मिल के मैं किसी नूं क्रिटिसाइज नहीं कर रही बट जिथे जिथे पॉलिटिकल नुमाइंदे ने किसी भी पार्टी के हो उस तस्वीर नूं मैं साफ करना चाहनी हाँ जिहड़ी धुंधली है मेरा कंसर्न है ये कि जिहड़ी पंजाब दी धीआं ने पंजाब दा यूथ है समा एहोजा है उस सिचुएशन नूं कंट्रोल किया जाए नहीं तो जिस तरह पंजाब
ਸਫ਼ਰ ਕੀਤਾ ਹੈ ਪੰਜਾਬ ਨੇ ਜਿਹੜਾ ਮੈਂ ਟਾਈਮ ਟੂ ਟਾਈਮ ਕਹਿੰਦੀ ਰਹਿੰਦੀ ਹਾਂ ਉਸ ਸਿਚੁਏਸ਼ਨ ਨੂੰ ਆਪਾਂ ਇਸ ਸਿਚੁਏਸ਼ਨ ਨੂੰ ਹੁਣ ਸੰਭਾਲੀਏ ਇਹੋ ਜਿਹੇ ਮੁੱਦਿਆਂ 'ਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਇੱਕ ਏਜੰਡਾ ਬਣਾਉਣਾ ਚਾਹੀਦਾ ਜੇ ਕਮਿਸ਼ਨ ਦੀ ਚੇਅਰਪਰਸਨ ਇੱਕ ਲੇਡੀ ਚਲੋ ਲੇਡੀ ਹੀ ਬਣਦੀ ਹੈ ਉਹ ਇਨੀਸ਼ੀਏਟਿਵ ਲੈ ਰਹੀ ਹੈ ਉਹਦਾ ਕੰਸਰਨ ਹੈ ਮੈਨੂੰ ਲੱਗਦਾ ਹੈ ਹਰ ਜ਼ਿਲ੍ਹੇ ਦੇ ਵਿੱਚ ਪਰਿਵਾਰ ਨੇ ਬੱਚੇ ਨੇ ਪੋਲੀਟੀਕਲ ਨੁਮਾਇੰਦਿਆਂ ਨੂੰ ਸੰਜੀਦਾ ਮੁੱਦਾ ਹੈ ਇਕੱਠੇ ਮਿਲ ਕੇ ਸਰਕਾਰ ਨਾਲ ਮਿਲ ਕੇ ਤੁਸੀਂ ਕ੍ਰਿਟੀਸਾਈਜ਼ ਕਰੋ ਡੈਮੋਕ੍ਰੇਸੀ ਹੈ ਹੋਰ ਮੁੱਦਿਆਂ 'ਤੇ ਕਰੋ ਪਰ ਇਹ ਜਿਹੜਾ ਮੁੱਦਾ ਹੈ ਇਹਦੇ 'ਤੇ ਪੋਲੀਟਿਕਸ ਰਾਜਨੀਤੀ ਨਹੀਂ ਹੋਣੀ ਚਾਹੀਦੀ ਕਿਆ ਮੈਂ ਕਮਿਸ਼ਨ ਦੀ ਚੇਅਰਪਰਸਨ ਹੋ ਕੇ ਕਦੇ ਵੀ ਕਿਸੇ ਨੂੰ ਪੁੱਛਿਆ ਤੁਸੀਂ ਕਿਸੇ ਪਾਰਟੀ ਤੋਂ ਮੈਨੂੰ ਬਣਾਇਆ ਕਾਂਗਰਸ ਪਾਰਟੀ ਨੇ ਵੀ ਸਰਕਾਰ ਹੀ ਅਪੁਆਇੰਟ ਕਰਦੀ ਹੈ ਪਰ ਮੈਂ ਕਦੀ ਜਦੋਂ ਮੈਂ ਚੇਅਰ 'ਤੇ ਬੈਠ ਗਈ ਮੈਂ ਕਦੀ ਕਿਸੇ ਨੂੰ ਨਹੀਂ ਪੁੱਛਿਆ ਮੇਰੇ ਲਈ ਸਭ ਬਰਾਬਰ ਨੇ ਅੱਜ ਵੀ ਮੈਨੂੰ ਹੋਰ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਕਿ ਲੀਡ ਦੇਖ ਰਹੇ ਨੇ ਹਲਕਿਆਂ ਨੂੰ ਦੇਖ ਰਹੇ ਨੇ ਅੱਜ ਉਹ ਕੰਪਲੇਂਟਸ ਲੈ ਕੇ ਆਏ ਮੈਂ ਕਰ ਰਹੀ ਹਾਂ ਸਭ ਦੀ ਹੈਲਪ ਕਰ ਰਹੀ ਹਾਂ ਕੰਸਰਨ ਇੰਨਾ ਹੀ ਹੈ ਕਿ ਜਿਹੜਾ ਹੁਣ ਸੰਜੀਦਾ ਮੁੱਦਾ ਹੈ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਪੂਰੀ ਸਟੇਟ ਲੈਵਲ ਦੀ NRI ਸੈੱਲ ਦੇ ਇੰਚਾਰਜ ਬੁਲਾਏ ਜਾਣਗੇ ਮੀਟਿੰਗ ਕੀਤੀ ਜਾਏਗੀ ਸਰਕਾਰ ਨਾਲ ਗੱਲ ਕੀਤੀ ਜਾਏਗੀ ਕੁਛ ਨਵੇਂ ਸੁਝਾਅ ADGP ਮੈਨੂੰ ਦੇ ਕੇ ਗਏ ਨੇ ਉਹਨਾਂ ਦੇ ਨਾਲ ਮਿਲ ਕੇ ਕੁਛ ਸਾਡੀਆਂ ਸੁਜੈਸ਼ਨਸ ਨੇ DG ਸਾਹਿਬ ਨਾਲ ਗੱਲ ਕਰਕੇ ਆਪਾਂ ਇਹਨੂੰ ਇੰਪਲੀਮੈਂਟ ਕਰਾਂਗੇ ਜੋ ਨਵੀਆਂ ਸੁਜੈਸ਼ਨਸ ਨੇ ਜਿੱਥੇ ਪਕੜ ਬਣਾਈ ਜਾ ਸਕਦੀ ਹੈ ਜਿੱਥੇ ਸਾਨੂੰ ਲੱਗਦਾ ਹੈ ਕਿ ਸਰਕਾਰ ਦੇ ਨੁਮਾਇੰਦੇ ਢਿੱਲਾ ਕੰਮ ਕਰ ਰਹੇ ਨੇ ਜਾਂ ਕੋਈ ਮਾੜਾ ਕੰਮ ਕਰ ਰਹੇ ਨੇ ਕਮਿਸ਼ਨ ਆਪਣੇ ਸਹਿਯੋਗ ਨਾਲ ਉੱਥੇ ਸਖਤੀ ਵਰਤੇਗਾ ਔਰ ਕਮਿਸ਼ਨ ਦੀ ਨਜ਼ਰ ਰਹੇਗੀ ਕੰਸਰਨ ਯੂਥ ਨੂੰ ਲੈ ਕੇ ਹੈ ਪੰਜਾਬ ਦੀ ਬੱਚਿਆਂ ਨੂੰ ਮਨੀਸ਼ਾ ਮੈਮ ਅੱਜ ਜਿਹੜੀ ADGP ਸਰ ਨਾਲ ਤੁਹਾਡੀ ਮੀਟਿੰਗ ਹੋਈ ਹੈ ਕਿਉਂਕਿ ਉਹਨਾਂ ਨੇ ਵੀ ਇੱਕ ਡਾਟਾ ਦਿੱਤਾ ਸੀਗਾ 2019-2021 ਕੇਸਿਸ ਵਧੇ ਨੇ ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਹਾਲਾਂਕਿ ਮਾਮਲੇ ਵੀ ਦਰਜ ਹੋਏ ਨੇ ਲੇਕਿਨ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਬਹੁਤ ਵੱਡੀ ਹੁੰਦੀ ਸਾਰੀ ਚੀਜ਼ਾਂ ਦੇਖਣੀ ਹੁੰਦੀ ਲੇਕਿਨ ਮਾਮਲੇ ਲਗਾਤਾਰ ਵਧਦੇ ਜਾ ਰਹੇ ਆ ਓਬਵੀਅਸਲੀ ਤੁਹਾਡੇ ਕੋਲ ਵੀ ਲਵਪ੍ਰੀਤ ਤੋਂ ਬਾਅਦ ਕਈ ਇਸ ਤਰ੍ਹਾਂ ਦੇ ਮਾਮਲੇ ਆਏ ਤੁਹਾਨੂੰ ਲੱਗਦਾ ਕਿ ਇੱਕ ਸ਼ਾਰਟ ਟਾਈਮ ਹੈ PM ਟ੍ਰੋਡੋਨੋ ਵੀ ਤੁਸੀਂ ਹੁਣ ਮੇਲ ਵੀ ਉਹਨਾਂ ਦਾ ਰਿਪਲਾਈ ਆਇਆ ਤੁਹਾਨੂੰ ਲੱਗਦਾ ਕਿ ਇੱਕ ਸ਼ਾਰਟ ਟਰਮ ਹੈ ਇਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਦੇਖੋ ਸ਼ਾਰਟ ਟਰਮ ਕਿਸ ਦੀ ਕਿ ਚੁਣਾਵ ਸੇਟ ਤੇ ਨੇ ਕੰਸਰਨ ਹੈ ਵੀ ਤੁਹਾਡਾ ਕਹਿੰਦਾ ਇਹ ਕਹਿ ਰਹੀ ਹੋ ਨਹੀਂ ਇਹ ਜਿਹੜੀ ਚੀਜ਼ਾਂ ਮੈਂ ਇਲੈਕਸ਼ਨ ਨੂੰ ਲੈ ਕੇ ਨਹੀਂ ਹੈ ਇਹ ਸਾਰੀ ਚੀਜ਼ਾਂ ਜਿਹੜੇ ਚੀਟਿੰਗ ਤੁਸੀਂ ਕੰਟੈਕਟ ਮੈਰਿਜ ਦੀ ਗੱਲ ਕੀਤੀ ਜਿਹੜਾ ਦਿਖਾ ਰਹੇ ਹੋ ਕਿ ਹੋਰ ਬਾਹਰ ਦੀ ਗਵਰਨਮੈਂਟਸ ਨਾਲ ਹਾਂ ਦੇਖੋ ਇਹ ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਹੜੀ ਇਹ ਆਪਾਂ ਜਿਵੇਂ ਹੁਣ ਆਪਾਂ ਐਗਜ਼ਾਮਪਲ ਲੈ ਲਈਏ ਬਰਨਾਲੇ ਵਾਲਾ ਬੱਚੇ ਨੇ ਸੁਸਾਈਡ ਕੀਤਾ ਜਦ ਤੱਕ ਹਲੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਸਾਡੀ ਏਜੰਸੀ ਪੁਲਿਸ ਹੀ ਹੈ ਹੁਣ ਜਿਹੜੀ ਇਹਦੀ ਜਾਂਚ ਹੈ ਨਾ ਉਹ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਚੀਜ਼ਾਂ ਬਾਹਰ ਆਉਣੀ ਚਾਹੀਦੀਆਂ ਉਸ ਤੋਂ ਬਾਅਦ ਜਿਹੜੀ ਬਾਹਰੋਂ ਲੜਕੀ ਨੂੰ ਵਾਪਿਸ ਬੁਲਾਉਣ ਦੀ ਪ੍ਰਕਿਰਿਆ ਹੈ ਨਾ ਉਹ ਕਮਿਸ਼ਨ ਨੇ ਨਹੀਂ ਕਰਨੀ ਇਹ ਲੋਕਾਂ ਨੂੰ ਸਮਝਣਾ ਪਏਗਾ ਕਮਿਸ਼ਨ ਕੋਈ ਜਜਮੈਂਟ ਨਹੀਂ ਇਹਦੇ 'ਚ ਦੇ ਸਕਦਾ ਬਟ ਸਰਕਾਰ ਨੂੰ ਇੰਸਟਰਕਸ਼ਨਸ ਦੇ ਸਕਦਾ ਜੋ ਕਮਿਸ਼ਨ ਦਾ ਰੋਲ ਹੈ ਸਰਕਾਰ ਆਪਣੇ ਪੱਧਰ ਤੇ ਸਟੇਟ ਗਵਰਨਮੈਂਟ ਇਨੀਸ਼ੀਏਟਿਵ ਲੈ ਕੇ ਕਿਉਂਕਿ ਇਹ ਇੱਕ ਲਾਪਰਵਾਹੀ ਨਹੀਂ ਹੈ ਇੱਥੇ ਜੇ ਹਜ਼ਾਰੋਂ ਕੇਸ ਪਏ ਹੋਏ ਨੇ ਹਜ਼ਾਰੋਂ ਲੜਕੀਆਂ ਦੇ ਕੇਸ ਪਏ ਹੋਏ ਨੇ ਸਟੇਟ ਗਵਰਨਮੈਂਟ ਭਾਰਤ ਸਰਕਾਰ ਨੂੰ ਲਿਖੇ ਸਾਰੀ ਕੰਟਰੀਜ਼ ਦੀ ਇੰਡੀਅਨ ਗਵਰਨਮੈਂਟ ਦੇ ਨਾਲ ਇੱਕ ਡਾਕੂਮੈਂਟ ਸਾਈਨ ਹੋਇਆ ਹੁੰਦਾ ਜੋ ਸਾਨੂੰ ਟਰੂਡੋ ਜੀ ਨੇ ਵੀ ਜਵਾਬ ਦਿੱਤਾ ਹਲੇ ਜਿਹੜਾ ਮੇਨ ਜਵਾਬ ਹੈ ਅੱਗੋਂ ਉਹਨਾਂ ਨੇ ਜਿਹੜੀ ਗਵਰਨਮੈਂਟ ਨੂੰ ਰੈਫਰ ਕੀਤਾ ਜਵਾਬ ਹਲੇ ਆਉਣਾ ਹੈ ਪਰ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਬਾਹਰ ਦੀ ਫੋਰਨ ਗਵਰਨਮੈਂਟਸ ਨੇ ਨਾ ਦੇ ਪੀਪਲ ਆਰ ਵੈਰੀ ਸਮਾਰਟ ਬਹੁਤ ਇੰਟੈਲੀਜੈਂਟ ਨੇ ਸਾਡੀ ਪੰਜਾਬ ਦੀ ਕਮਿਊਨਿਟੀ ਬਹੁਤ ਉੱਥੇ ਜਾ ਕੇ ਰੈਵਨਿਊ ਕ੍ਰੀਏਟ ਕਰ ਰਹੀ ਹੈ ਆਪਣੇ ਪੱਧਰ ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਸੈਂਸਿਟਿਵ ਮੁੱਦਾ ਹੈ ਇਹ ਨਹੀਂ ਕਿ ਸਾਡੇ ਲੈਟਰ ਨੇ ਉਹਨਾਂ ਦਾ ਧਿਆਨ ਨਹੀਂ ਦਿਲਾਇਆ ਸਹੀ ਹੋਣੀ ਹੈ ਕਿ ਕਿਸ ਕੰਸਰਨ ਨੇ ਚਾਇਆ ਇਨੀਸ਼ੀਏਟਿਵ ਲਿੱਤਾ ਜਾ ਸਕਦਾ ਪਰ ਜਦੋਂ ਸੈਂਟਰਲ ਗਵਰਨਮੈਂਟ ਪ੍ਰੈਸ਼ਰ ਬਣਾਏ ਇੱਥੇ ਭਾਰਤ ਸਰਕਾਰ ਦੇ ਸੰਜੀਦਾ ਮੁੱਦਾ ਹੈ ਸਾਡੇ ਪੰਜਾਬ ਦੇ ਨਾਲ ਨਾਲ ਆਂਧਰਾ ਬੜੀ ਸਾਰੀ ਹੋਰ ਸਟੇਟ ਚੋਂ ਮੈਂ ਪੜ੍ਹਦੀ ਰਹਿੰਦੀ ਹਾਂ ਬੱਚਾ ਬਾਹਰ ਹੈ ਔਰ ਇਹ ਸਿਰਫ ਇੱਥੇ ਚਲੋ ਆਪਾਂ ਮੀਡੀਆ ਦਾ ਬਹੁਤ ਵੱਡਾ ਇਹਦੇ ਚ ਰੋਲ ਹੈ ਕਿ ਅੱਜ ਦੇ ਜਿਹੜੇ ਸਾਡੇ ਯੰਗਸਟਰ ਹੈ ਮੀਡੀਆ ਹੈ ਇਹ ਬਹੁਤ ਕੰਸਰਨ ਹੈ ਪਹਿਲੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ ਇਹ ਜਿਹੜੀ ਲੜਕੀਆਂ ਸਫ਼ਰ ਕਰ ਰਹੀਆਂ ਨੇ ਤੁਹਾਨੂੰ ਕੀ ਲੱਗਦਾ ਕਿ ਅੱਜ ਹੀ ਮਹੀਨਿਆਂ 'ਚ ਜਾਂ ਸਾਲ ਦੋ ਸਾਲ 'ਚ ਮੁੱਦੇ ਕੱਟ ਨਹੀਂ ਹੋਏ ਇਹ ਸਾਲੋ ਦਰ ਸਾਲੋਂ ਬੱਚੀਆਂ ਦੇ ਜਿਹੜੇ ਕੰਸਰਨ ਅੱਜ ਦੇ ਯੰਗਸਟਰ ਬੱਚੇ ਨੇ ਜਿਹੜੇ ਉਹਨਾਂ ਦਾ ਇੱਕ ਕੰਸਰਨ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਕੋਈ ਨਾ ਕੋਈ ਕਿਸੇ ਨਾ ਕਿਸੇ ਦੇ ਨਾਲ ਜੁੜਿਆ ਹੋਇਆ ਇਮੋਸ਼ਨਲੀ ਤੁਹਾਡਾ ਵੀ ਜੋ ਕੰਸਰਨ ਹੈ ਮੇਰਾ ਵੀ ਕੰਸਰਨ ਹੈ ਕਿ ਜਦ ਤੱਕ ਕਰ ਰਹੇ ਹਾਂ ਆਪਾਂ ਇਸ ਚੀਜ਼ ਨੂੰ ਬਾਹਰ ਲੈ ਕੇ ਆਈਏ ਸਾਡਾ ਪੰਜਾਬ ਚਮਕਦਾ ਪੰਜਾਬ ਫਿਰ ਤੋਂ ਬਣੇ ਮੈਡਮ ਇੱਕ ਸੁਣਨ ਨਹੀਂ ਲੱਗਦਾ ਵੀ ਜਿਹੜੀ ਇਨਵੈਸਟੀਗੇਸ਼ਨ ਹੈ ਪੁਲਿਸ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਹੈ ਜਾਂ ਸਾਡੇ ਵੱਲੋਂ ਜਿਹੜੀ ਕਾਰਵਾਈ ਆ ਉਹ ਟਾਈਮ ਫਰੇਮ ਹੋਣੀ ਚਾਹੀਦੀ ਹੈ ਜਦੋਂ ਕੰਪਲੇਂਟ ਆ ਗਈ ਵੀ ਸਾਡੇ ਵੱਲੋਂ ਸਾਰਾ ਕੁਝ ਮੇਰੇ ਵੱਲੋਂ ਪੁਲਿਸ ਵੱਲੋਂ ਦੇਖੋ
जिन्ना मेनू जी एक एफ आई आर हुई है मेरा बहुत बड़ा एफर्ट है ये सौ वाली कंप्लेंट हजारा च ना बन जाए क्योंकि अगे ऑलरेडी लड़कियां सफर कर रही है। बिल्कुल ठीक है, संजीदा मुद्दा है, इस तरफ सरकार नु ध्यान देना पड़ेगा। बार मुख्यमंत्री साहब के ध्यान च मैटर आ चुके हैं, मेनू पूरी उम्मीद है, पर जेड़ा कानून बनना है या उधर वापसी करानी है चाहे मुंडा होए चाहे कुड़ी होए वो भारत सरकार दे अंडर है, स्टेट गवर्नमेंट भारत सरकार से प्रेशर बना चुकी सकती है और बनाएगी भी कि साड़ी स्टेट दे बच्चे साड़े परिवार सफर कर रहे ने, पर कानूनी प्रक्रिया लंबे जरूर है पर औखा कुछ नहीं। मैं तुहानू नहीं लगता कि कई चीजा ते स्ट्रिक्ट एक्शन लैण दी लोड़ है, इहदे नाल नाल जिहड़ी इमीग्रेशन जिहड़ी फ्रॉड इमीग्रेशन लोकां नूं सपने दिखांदे आ उन्होंने भी नकेल कसन की लड़ है क्योंकि इस तरह की कई चीजा जो तुम भी ऑब्वियसली हाईलाइट की है, एनआरआई विंग भी कहता है कि असं करते हैं लेकिन वह नजर नहीं आता। देखो मैं स्टार्टिंग सरकार को लिखा सी कि एक पैनल बनना चाहिए गवर्नमेंट का, उस पैनल थे सारे रजिस्टर्ड आने चाहिए, ट्रैवल एजेंट्स इमीग्रेशन सेंटर वाले सारे रजिस्टर्ड हो, क्योंकि देखो विदेश जाना कोई बुरी गल नहीं है, सपना देखना हर परिवार चाहता है कि अपने बच्चों सफल होंगे सक्सेस मिलती, पर जड़ा एक रस्ता है वो ट्रैवल एजेंट और इमीग्रेशन वाले। आप सरकार को लिखा सी उम्मीद है, मैंने कुछ पता चलिया कि सरकार इस दिशा च काम भी कर, उम्मीद है आने वाले टाइम में जड़े लोग हर फील्ड परफेक्शन किसी चीज नहीं, कुछ अच्छा भी काम कर रहे ने कुछ होंदा मिस यूज भी कर रहे ने, उम्मीद है बन जाएगा जी। मैं राय साहब ने अपनी गल बात कही जिदे विच पेरेंट्स भी इहदे विच तुसी दोषी मानते हो कितना कितने, जां जिहड़े सरकारी अधिकारी ने जिहड़ियां मैरिजेस करवांदे ने क्योंकि उन्हां नूं पता ही हुंदा कि जिहड़े लोग गवाही भरदे ने ते इह सारा कुछ इहदे च सारे इनवॉल्व ने, सारयां दे खिलाफ कोई ना कोई एक्शन लेना चाहिए। देखो मैं जिहड़ी गुरुद्वारियां च शादियां हुंदियां ने ना, हुण ते इक कानून आया सी उहदे विच इह सरकार ने भारत सरकार ने उहनां दी वैबसाइट ते है कि रजिस्टर्ड होनी चाहिए, पर मेन कंसर्न है लोक किन्ना को कंसर्न दिखांदे ने पिंडां च इस चीज नु किन्ना को समझदे ने कि ए साडे लई, मैनू ते लगदा मैं ते इक सजेशन भी दित्ती सी कि जदों ब्याह हुंदा है फेरे ते लावां दरबार साहिब विच हुंदियां ने, पिंड दे लगदे थाने च रजिस्ट्रेशन जिहड़ा सर्टिफिकेट है उत्थे भी मुंडे दा पासपोर्ट कुड़ी दा पासपोर्ट सारे डाकूमेंट उत्थे भी सरपंच लैवल तों लैके जमा होने चाहीदे ने दरबार साहिब विच भी, ते इस चीज नु इस तरह करके थोड़ा जिहा पुख्ता एक कदम ते चुकने चाहीदे ने, पर कंसर्न इह है कि परिवार किन्ना को ए पेन लेना चाहुंदे ने। लोकी देखो अज लवप्रीत दा मैटर होया महीने च लोकां ने भूल जाना है, फिर लोकी इस तरफ बच्चियां दी छोटी एज शादी ते अवेयर, आपां भी एक मीडिया और कमीशन जिहड़ा समाजिक ताना वाना एक हद तक ही ठीक कर सकदे। मैडम हुण तक ये डाटा निकल पाया भी किन्ना यूथ या किन्ने लड़के लड़कियां बाहर जा रहे ने हर साल, कोई ये डाटा हैगा वैसे पता? देखो पूजा ए वाला डाटा तुहानू एनआरआई सेल तो ही मिलेगा, साडे कोल जिहड़ा कमीशन कोल ए लवप्रीत वालियां जिहड़ियां साडे कोल कंप्लेंट्स ने आपां तुहानू कलन दा डाटा दे दांगे, लड़कियां दी भी ऑलरेडी साडे कोल बहुत कंप्लेंट्स ने, आपां ओह एनआरआई सेल जो कि इहना पर्टिकुलर मैटर्स नू देखदा है आपां उहनां नू वेव फॉरवर्ड कर दिंदे आं, पर आने वाले टाइम विच 15 अगस्त तों बाद मीटिंग होनी है ਇਹ ਦੇਖਣਾ ਪਏਗਾ। ਦੇਖੋ ਇੱਕ ਲੜਕੀ ਨੇ ਮੈਨੂੰ ਅੱਜ ਸਵੇਰੇ 6 ਵਜੇ ਅਮਰੀਕਾ ਤੋਂ ਫੋਨ ਕੀਤਾ, ਮੈਂ ਵਟਸਐਪ ਚੈੱਕ ਕਰ ਲਈ ਸੀ ਅਰਲੀ ਮਾਰਨਿੰਗ ਉੱਠ ਕੇ ਆਪਣਾ ਜਿਹੜਾ ਆਫੀਸ਼ੀਅਲ ਫੋਨ ਤੋਂ, ਉਹ ਲੜਕੀ ਨੇ ਉੱਧਰ ਕੇਸ ਲੜ ਰਹੀ ਹੈ ਅਮਰੀਕਾ 'ਚ, ਉਹਦਾ ਇੱਕ ਬੱਚਾ ਉਹਦੇ ਹਸਬੈਂਡ ਨੇ ਉਹਦੇ ਨਾਲ ਚੀਟ ਕੀਤਾ, ਲੜਕੀ ਨੇ ਮੁੰਡੇ ਨੂੰ PR ਲੈ ਕੇ ਦਿੱਤੀ, PR ਮਿਲਣ ਤੋਂ ਬਾਅਦ ਇੰਡੀਅਨ ਨੇ ਦੋਨੋਂ ਪੰਜਾਬ ਦੀ ਬੱਚੀ ਹੈ ਚੀਟ ਕਰਤਾ ਉਹਨੂੰ ਛੱਡ ਕੇ ਚਲਾ ਗਿਆ। ਪਹਿਲੇ ਤੋਂ ਇੰਨਾ ਰੋਈ ਮੇਰੇ ਨਾਲ ਕਿਉਂਕਿ ਉਹਨੂੰ ਕਾਨੂੰਨ ਬਾਰੋਂ ਪੂਰੀ ਨੌਲੇਜ ਸੀ, ਹੁਣ ਕੋਰਟ ਵਿੱਚ ਕਿਸੇ ਕਮਿਸ਼ਨ ਇਹਦੇ ਵਿੱਚ ਮੇਰੀ ਹੈਲਪ ਨਹੀਂ ਕਰ ਪਾਏਗਾ, ਪਰ ਉਹ ਮੇਰੇ ਨਾਲ ਗੱਲ ਕਰਨਾ ਚਾਹੁੰਦੀ ਸੀ, ਉਹਨੇ ਮੈਨੂੰ ਵੀ ਇਮੋਸ਼ਨਲ ਕਰਤਾ ਜੋ ਉਹਨੇ ਆਪਣੀ ਕਹਾਣੀ ਸੁਣਾਈ, ਮੈਂ ਵੀ ਉਹਦੇ ਨਾਲ ਕੁਝ ਸ਼ੇਅਰ ਕੀਤਾ ਕਿ ਮੈਂ ਤੇ ਆਪ ਬਹੁਤ ਪਰੇਸ਼ਾਨ ਹਾਂ ਕੰਸਰਨ ਨੂੰ ਲੈ ਕੇ, ਇਮੀਡੀਏਟਲੀ ਜਦੋਂ ਮੈਂ ਉਹਨੂੰ ਦੱਸਿਆ ਕਿ ਸਾਡੇ ਕੋਲ ਇੰਨੀਆਂ ਜ਼ਿਆਦਾ ਕੰਪਲੇਂਟਸ ਨੇ, ਉਹਨੇ ਮੈਨੂੰ ਮੋਟੀਵੇਟ ਕਰਨਾ ਸ਼ੁਰੂ ਕਰਤਾ ਕਿ ਮੈਂ ਆਪਣੀ ਲੜਾਈ ਕਿਸ ਤਰ੍ਹਾਂ ਲੜੀ ਹੈ, ਮੈਂ ਉਹ ਬੱਚੀ ਨੂੰ ਕਿਹਾ ਮੈਂ ਤੇਰੇ ਨਾਲ ਇੱਕ ਸੈਸ਼ਨ ਕਰਨਾ ਚਾਹੁੰਦੀ ਹਾਂ ਕਿ ਤੂੰ ਲੋਕਾਂ ਨੂੰ ਇਨਸਪਾਇਰ ਕਰੇਂਗੀ, ਬਹੁਤ ਅੱਛਾ ਲੱਗਾ। ਉਹ ਕਹਿੰਦੇ ਹਜ਼ਾਰੋਂ ਇੱਥੇ ਬੱਚੇ ਇੱਦਾਂ ਦੇ ਨੇ, ਕੁੜੀਆਂ ਵੀ ਔਰ ਮੁੰਡੇ ਵੀ,
ਇਹ ਡਿਪੈਂਡ ਕਰਦਾ ਲੋਕੀ ਆਪਣੇ ਦੁੱਖ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ ਲੋਕੀ ਜੇ ਇਹ ਸੋਚੀ ਜਾਣਗੇ ਕਿ ਸਾਡੀ ਇਨਸਲਟ ਹੋ ਰਹੀ ਹੈ ਜਾਂ ਕੁਛ ਹੋ ਰਿਹਾ ਜਦ ਤੱਕ ਤੁਸੀਂ ਸ਼ੇਅਰ ਨਹੀਂ ਕਰੋਗੇ ਸਾਡੇ ਤੱਕ ਨਹੀਂ ਪਹੁੰਚੋਗੇ ਪੁਲਿਸ ਤੱਕ ਨਹੀਂ ਪਹੁੰਚੋਗੇ ਕਦੀ ਤੇ ਜਸਟਿਸ ਮਿਲੇਗਾ ਕਿਤੋਂ ਤੇ ਮਿਲੇਗਾ ਇੱਕ ਉਮੀਦ ਤੇ ਰੱਖਣੀ ਪਏਗੀ ਮੈਂ ਅੱਜ ਇਸ ਮੀਟਿੰਗ ਕੀਤੀ ਹੈ ਨਾਰੇ ਸ਼ਰਮ ਦੇ ਨਾਲ ਤਾਂ ਅੱਗੇ ਤਾਲਮੇਲ ਦੋਵਾਂ ਦੇ ਵਿਚਕਾਰ ਬਿਹਤਰ ਹੋ ਸਕੇ ਚੀਜ਼ਾਂ ਫਾਸਟ ਟ੍ਰੈਕ ਹੋ ਸਕਣ ਉਸ ਨੂੰ ਲੈ ਕੇ ਕੀ ਚਰਚਾਵਾਂ ਪੁੱਛੋਗੇ ਦੇਖੋ ਇਹ ਤੁਹਾਨੂੰ ਸਟਾਰਟਿੰਗ ਵਿੱਚ ਇਹ ਦੱਸਿਆ ਕਿ ਏਡੀਜੀ ਸਾਹਿਬ ਨਾਲ ਗੱਲ ਕੀਤੀ ਹੈ ਕੁਝ ਸੁਜੈਸ਼ਨ ਸੁਣਾ ਦਿਆਂ ਸਨ ਕਿ ਆਪਾਂ ਕੀ ਕਰ ਸਕਦੇ ਹਾਂ ਕਿਉਂ ਐਨਆਰਆਈ ਸੈੱਲ ਨਹੀਂ ਦੇਖ ਰਹੇ ਨੇ ਤੇ ਸਾਡੀਆਂ ਵੀ ਉਹਨਾਂ ਨੂੰ ਕੁਝ ਸੁਝਾਅ ਦਿੱਤੇ ਗਏ ਕਿ ਆਪਾਂ ਇਹਨੂੰ ਸਿਚੁਏਸ਼ਨ ਨੂੰ ਕੰਟਰੋਲ ਕਰ ਸਕਦੇ ਹਾਂ ਮੈਂ ਥੋੜੇ ਜਿਹਾ ਉਹਨਾਂ ਨੂੰ ਆਈਡੀਆਜ਼ ਦਿੱਤੇ ਨੇ ਤੇ ਦੋਨੋਂ ਮਿਲ ਕੇ ਇੱਕ ਦੂਸਰੇ ਨਾਲ ਮਿਲ ਕੇ ਕੰਮ ਕਰਾਂਗੇ ਆਉਣ ਵਾਲੇ ਸਮੇਂ 15 ਤਰੀਕ ਤੋਂ ਬਾਅਦ ਮੀਟਿੰਗ ਕੀਤੀ ਜਾਏਗੀ ਹਾਈ ਲੈਵਲ ਦੀ ਪੂਰੇ ਪੰਜਾਬ ਦੀ ਉਮੀਦ ਹੈ ਕਿ ਕੁਝ ਬਹੁਤ ਕੁਝ ਬੈਟਰ ਨਿਕਲੇਗਾ ਨਵਪ੍ਰੀਤ ਕੇਸ ਤੋਂ ਬਾਅਦ ਕਈ ਮਾਮਲੇ ਤੁਹਾਡੇ ਸਾਹਮਣੇ ਹੈ ਮੋਸਟਲੀ ਪੰਜਾਬ ਦੇ ਜਿਹੜੇ ਤੁਸੀਂ ਵੀ ਕਿੰਨੇ ਕੁ ਮਾਮਲੇ ਨਵਪ੍ਰੀਤ ਕੇਸ ਤੋਂ ਬਾਅਦ ਕਿਉਂਕਿ ਹਾਈਲਾਈਟ ਹੋਇਆ ਸੀਗਾ ਕੇਸ ਦੇਖੋ ਮੈਂ ਰੋਜ਼ ਡੇਲੀ ਆ ਰਹੇ ਨੇ ਮੇਰੇ ਕੋਲ ਡੇਲੀ ਹੀ ਇਦਾਂ ਦੇ ਮਾਮਲੇ ਰੋਜ਼ ਹੀ ਕੰਪਲੇਂਟਸ ਆਉਂਦੀਆਂ ਨੇ ਬਹੁਤ ਸਾਰੇ ਲੋਕ ਪ੍ਰਾਪਰਟੀ ਤੇ ਜਿਹੜੇ ਸਿਵਲ ਕੋਰਟ ਦੀ ਤਰਫ ਦੇਖਦਾ ਮੈਂ ਪ੍ਰਾਪਰਟੀ ਦੇ ਮੈਟਰ ਨਹੀਂ ਦੇਖ ਸਕੀ ਕੋਰਟ ਤੇ ਮੈਟਰ ਲੋਕ ਬਹੁਤ ਲੈ ਕੇ ਆ ਰਹੇ ਨੇ ਕੋਰਟ ਕੇਸਸ ਜਿਹੜੇ ਮਾਨਯੋਗ ਕੋਰਟ ਹੀ ਦੇਖਦੇ ਨੇ ਕਮਿਸ਼ਨ ਨਹੀਂ ਦੇਖ ਸਕਦਾ ਤੇ ਲੋਕਾਂ ਵਿਚਾਰੇ ਪਿੰਡ ਦੇ ਭੋਲੇ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਤੇ ਕੋਰਟ ਕੇਸ ਆਉਣ ਵਾਲੇ ਸਮੇਂ 'ਚ ਨੈਕਸਟ ਵੀਕ ਸਾਡੀ ਇੱਕ ਬੜੀ ਹਾਈ ਲੈਵਲ ਦੀ ਮੀਟਿੰਗ ਹੋ ਰਹੀ ਹੈ ਬਹੁਤ ਸਾਰੇ ਸੀਨੀਅਰ ਐਡਵੋਕੇਟਸ ਨਾਲ ਮੈਂ ਮੀਟਿੰਗ ਕਰਨ ਜਾ ਰਹੀ ਹਾਂ ਜਿਹੜੇ ਕੁਝ ਹੈ ਕੁਝ ਲੋਕ ਨੇ ਜਿਨ੍ਹਾਂ ਨੂੰ ਐਕਚੁਅਲੀ 'ਚ ਲੀਗਲ ਐਡ ਦੀ ਜ਼ਰੂਰਤ ਹੈ ਸਰਕਾਰ ਵੱਲੋਂ ਪ੍ਰੋਵਾਈਡ ਕਰਵਾਈ ਜਾਂਦੀ ਹਰ ਡਿਸਟ੍ਰਿਕਟ 'ਚ ਪਰ ਜਦੋਂ ਇੱਕ ਸੀਨੀਅਰ ਐਡਵੋਕੇਟ ਕੋਰਟ 'ਚ ਹੈਲਪ ਕਰਨ ਲਈ ਲੋੜਵੰਦ ਲੋਕ ਦੇ ਨਾਲ ਖੜੇ ਹੋ ਜਾਣਗੇ ਉਹ ਬਹੁਤ ਸਪੋਰਟ ਕਰੇਗਾ ਕਮਿਸ਼ਨ ਦੀ ਵੀ ਸਟਰੈਂਥ ਬਣਨਗੇ ਕੁਝ ਬੜੇ ਸੀਨੀਅਰ ਐਡਵੋਕੇਟ ਅੱਛੇ ਨੇ ਕਿ ਜਿਹੜਾ ਬਹੁਤ ਅੱਛਾ ਕਰ ਰਹੇ ਨੇ ਉਹ ਸਮਾਜ ਨੂੰ ਵੀ ਕੁਝ ਦੇਣਾ ਚਾਹੁੰਦੇ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਹੈ ਮੈਮ ਇਸ ਦੇ ਨਾਲ ਨਾਲ ਦਾ ਇੱਕ ਆਇਆ ਸੀ ਜਿਹੜੀ ਜਾਲ ਵਾਲੀ ਵੀਡੀਓ ਪਟਿਆਲੇ ਦਾ ਜੀ ਨਾਪੇ ਵਾਲਾ ਉਹਦਾ ਕੀ ਬਣਿਆ ਸਟੇਟਸ ਕੀ ਹੈ ਜੀਦਾ ਪਟਿਆਲਾ ਗਈ ਸੀ ਉਹ ਐਸਡੀਐਮ ਨੂੰ ਦਿੱਤਾ ਜਾਂਚ ਕਰਨ ਦਾ ਸੀ ਕਿਉਂਕਿ ਜਿਹੜਾ ਵੀਡੀਓ ਵੀ ਸਾਹਮਣੇ ਆ ਰਹੀ ਹੈ ਜੋ ਕਹਿੰਦੇ ਸੀ ਮਾਤਾ ਹੀ ਕੁਝ ਇਦਾਂ ਹੈਗੀ ਹੈ ਜਿਹਦੇ ਘਰ ਦੇ ਬੱਚੇ ਜਦ ਤੋਂ ਗਈ ਸਾਂ ਸਾਹਮਣੇ ਆਣਾ ਚਾਹੀਦਾ ਸੀ ਨਾ ਉਹਨਾਂ ਨੂੰ ਬੁਲਾਇਆ ਗਿਆ ਸੀ ਉਹ ਦਰਵਾਜ਼ਾ ਤਾਲਾ ਮਾਰ ਕੇ ਭੱਜ ਗਏ ਤੇ ਮੈਂ ਹਾਲੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ ਕਿਉਂਕਿ ਦੇਖੋ ਮਾਤਾ ਜੀ ਨੇ ਜਿਹੜਾ ਇੱਕ ਆਰੋਪ ਲਗਾਇਆ ਉਹ ਬੜਾ ਸੰਗੀਨ ਹੈ ਇਨਸਾਨੀਅਤ ਤੇ ਬਾਹਰ ਹੈ ਉਹ ਬੜਾ ਸ਼ਰਮਿੰਦਗੀ ਇੱਕ ਬੀਇੰਗ ਹੈ ਲੇਡੀ ਬੜਾ ਸ਼ਰਮਿੰਦਗੀ ਕਰਨ ਵਾਲਾ ਹੈ ਉਹਦੀ ਜਾਂਚ ਦਾ ਵਿਸ਼ੇ ਹੈ ਐਸਡੀਐਮ ਨੂੰ ਤੇ ਐਸਪੀ ਨੂੰ ਆਰਡਰ ਕਰਕੇ ਆਏ ਆ ਇਨੀਸ਼ੀਅਲੀ ਐਫਆਈਆਰ ਹੋ ਚੁੱਕੀ ਹੈ ਬੇਟੇ ਉੱਤੇ ਪਰ ਜੋ ਮਾਤਾ ਜੀ ਨੇ ਦੱਸਿਆ ਉਹਦੀ ਹਲੇ ਜਾਂਚ ਦਾ ਵਿਸ਼ੇ ਵੇ ਸੱਚਾਈ ਸਾਹਮਣੇ ਆਲਣ ਤੋਂ ਜਲਦ ਮੈਮ ਇੱਕ ਸਵਾਲ ਹੈ ਕਿ ਸੀਐਮ ਪੰਜਾਬ ਨੂੰ ਵੀ ਤੁਸੀਂ ਮਿਲੇ ਸੀ ਬਜ਼ੁਰਗਾਂ ਦੇ ਮੁੱਦੇ ਨੂੰ ਲੈ ਕੇ ਕਿਉਂਕਿ ਲਗਾਤਾਰ ਤੁਹਾਡੇ ਕੋਲ ਵੀ ਹੁਣ ਬਜ਼ੁਰਗਾਂ ਦੇ ਜਿਹੜੇ ਇਸ਼ੂ ਆ ਰਹੇ ਨੇ ਉਹਦੇ 'ਚ ਕਿਸ ਤਰ੍ਹਾਂ ਦੀ ਹੁਣ ਤੁਸੀਂ ਕਾਰਵਾਈ ਦੇਖੋ ਇਹ ਵੀ ਬੜਾ ਸੰਜੀਦਾ ਮੁੱਦਾ ਹੈ ਇਹ ਇੱਕ ਮੇਰੇ ਦੇਖੋ ਜੀ ਪਰਸਨੈਲਿਟੀ ਨੂੰ ਅੰਦਰੋਂ ਤੋੜ ਕੇ ਰੱਖ ਦਿੰਦਾ ਹੈ ਮੈਂ ਬਹੁਤ ਇਮੋਸ਼ਨਲ ਹੋ ਜਾਂਦੀ ਹਾਂ ਸਾਡਾ ਜਿਹੜਾ ਅੱਜ ਯੂਥ ਜਿਸ ਸਾਈਡ ਤੇ ਜਾ ਰਿਹਾ ਹੈ ਕੁਝ ਮਾਮਲਿਆਂ 'ਚ ਪੇਰੈਂਟਸ ਵੀ ਮਾਰਸ਼ਲ ਜਦੋਂ ਹੋ ਜਾਂਦੇ ਨੇ ਜਦੋਂ ਇੱਕ ਪਰਿਵਾਰ 'ਚ 3 ਬੱਚੇ ਨੇ ਨਾ ਮਾਪਿਓ ਮਾਰਸ਼ਲ ਹੋ ਜਾਂਦੇ ਨੇ ਜਦੋਂ ਪਹਿਲੇ ਬੱਚੇ ਦੀ ਸ਼ਾਦੀ ਹੁੰਦੀ ਨਾ ਮੁੰਡੇ ਦੀ ਇਹਦੇ ਤੇ ਕੰਮ ਕਰਨ ਦੀ ਲੋੜ ਹੈ ਇਹ ਜਿਹੜਾ ਇਹ ਸਮਾਜਿਕ ਤਾਨਾਵਾਨ ਹੈ ਕਮਿਸ਼ਨਾਂ ਦਾ ਕਿੰਨਾ ਕੁ ਰੋਲ ਹੈ ਪੁਲਿਸ ਦਾ ਕਿੰਨਾ ਕੁ ਰੋਲ ਹੈ ਸਰਕਾਰਾਂ ਦਾ ਕਿੰਨਾ ਕੁ ਰੋਲ ਹੈ ਜਿਹੜੀ ਪਰਿਵਾਰ ਹੈ ਇਹ ਇੱਕ ਨਾ ਚਰਚਾ ਦਾ ਵਿਸ਼ੇ ਹੈ ਡਿਬੇਟ ਦਾ ਵਿਸ਼ੇ ਬੁੱਧੀਜ਼ੀਵੀ ਅੰਦਰ ਤੇ ਡਿਬੇਟ ਕਰਨ ਔਰ ਬੜਾ ਸੰਜੀਦਾ ਮੁੱਦਾ ਹੈ ਜਿਹੜਾ ਇਹ ਚੀਜ਼ਾਂ ਨੇ ਨਾ ਇਹ ਅਲਟੀਮੇਟਲੀ ਜਦੋਂ ਐਫਆਈਆਰ ਹੁੰਦੀ ਹੈ ਥਾਣਿਆਂ 'ਚ ਜਾਂ ਸਾਡੇ ਜਾਂ ਕੁਝ ਕਮਿਸ਼ਨਰ ਪਹੁੰਚ ਜਾਂਦੇ ਨੇ ਤੇ ਇਹ ਜਿਹੜੀ ਲੋ ਵਾਲੀ ਚੀਜ਼ ਹੈ ਨਾ ਉਹਨੂੰ ਕਿਤੇ ਨਾ ਕਿਤੇ ਇਫੈਕਟ ਕਰਦੀਆਂ ਨੇ ਸਾਡਾ ਜਿਹੜਾ ਮਾਹੌਲ ਹੈ ਜਦੋਂ ਇਹ ਚੀਜ਼ਾਂ ਇੱਥੇ ਪਹੁੰਚ ਜਾਂਦੀਆਂ ਨੇ ਤੇ ਇੱਕ ਵਾਤਾਵਰਣ ਖਰਾਬ ਹੀ ਹੁੰਦਾ ਹੈ ਇਹ ਬੜਾ ਇੱਕ ਨਾ ਸੰਜੀਦਾ ਕੰਮ ਹੈ ਜਿੰਦੇ 'ਚ ਕਿਤੇ ਨਾ ਕਿਤੇ ਪੇਰੈਂਟਸ ਕਿਤੇ ਨਾ ਕਿਤੇ ਸਾਡਾ ਯੂਥ ਅੱਜ ਕਿਸ ਦਿਸ਼ਾ 'ਚ ਜਾ ਰਿਹਾ ਜਿਹੜੀਆਂ ਇਮੋਸ਼ਨਸ ਨੇ ਉਹ ਖਤਮ ਹੋ ਰਹੀਆਂ ਨੇ ਪਹਿਲੇ ਵਾਲੇ ਟਾਈਮ ਦੀਆਂ ਉਹ ਇਮੋਸ਼ਨਸ ਖਤਮ ਹੋ ਰਹੀਆਂ ਨੇ ਨਿਸ਼ਾ ਜੀ ਲੁਧਿਆਣਾ ਦੇ ਵਿੱਚ ਦਰਾਣੀਆਂ ਜਠਾਣੀਆਂ ਦੀ 90 ਰਾਹੀਆਂ ਦੀ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੁਸੀਂ ਕਹਿੰਦੇ ਨਾ ਕਿਤੇ ਕਿ ਯੂਥ ਵੱਖਰਾ ਜਾ ਰਿਹਾ ਤੇ ਹੁਣ ਉਸ ਯੂਥ ਨੂੰ ਕਿਵੇਂ ਦੇਖਦੇ ਹੋ ਕਿਵੇਂ ਕਾਰਵਾਈ ਕਰੋਗੇ ਉਹਦੇ 'ਚ ਵੀ ਪਾਰਸ਼ਲ ਹੈ ਮੈਂ ਜਦੋਂ ਬੁਲਾਇਆ ਸੀ ਮਦਰ ਨਾ ਇੱਕ ਬੇਟੇ ਦੀ ਤਾਰੀਫ ਕਰ ਰਹੇ ਦੂਜੇ ਬੇਟੇ ਦੀ ਬੇਟੇ ਨੂੰ ਉਹੀ ਪ੍ਰੋਬਲਮ ਸੀ ਕਿ ਮੇਰੀ ਮਦਰ ਪਾਰਸ਼ਲ ਹੈ ਤੇ ਮੈਂ ਮਦਰ ਨੂੰ ਇੱਕ ਸੁਜੈਸ਼ਨ ਦਿੱਤੀ ਸੀ ਮੈਂ ਚਾਹੁੰਦੀ ਸੀ ਵੈਸੇ ਕਿ ਇਹ ਇੱਕ ਨਾ ਸਮਾਜ ਨੂੰ ਤਸਵੀਰ ਦਿਖਾਈ ਜਾਏ ਪਰ ਸਮ ਟਾਈਮ ਆਪਾਂ ਇਹ ਸਭ ਓਪਨਲੀ ਨਹੀਂ ਕਰ ਸਕਦੇ ਕਿ ਦੇਖੋ ਮਦਰ ਇੱਕ ਬੇਟੇ ਦੇ ਨਾਲ ਤੇ ਬਹੁਤ ਤਾਰੀਫ ਕਰ ਰਹੀ ਹੈ ਦੂਜੇ ਬੇਟਾ ਉਹਨਾਂ ਦੇ ਨਾਲ ਚਲੋ ਪੇਰੈਂਟਸ ਨੂੰ ਆਪਣੇ ਪੱਧਰ ਤੇ ਨਾ ਇਹ ਬਦਨਾਮੀ ਹੁੰਦੀ ਹੈ ਪਰਿਵਾਰਾਂ ਦੀ ਬਦਨਾਮੀ ਹੋਰ ਕਿਤੇ ਨਾ ਕਿਤੇ ਨਾ ਚੀਜ਼ਾਂ ਸਮਾਜ ਨੂੰ ਪ੍ਰਭਾਵਿਤ ਕਰਦੀਆਂ ਨੇ ਸਾਡੀ ਜਿਹੜੀ ਸੁਸਾਇਟੀ ਹੈ ਇਹ ਪਾਰਸ਼ਲ ਨਹੀਂ ਹੋਣਾ ਚਾਹੀਦਾ ਪੇਰੈਂਟਸ ਨੂੰ ਜਾਂ ਤੇ ਇੰਡੀਪੈਂਡੈਂਟ ਹੋ ਜਾਓ ਹਸਬੰਡ ਤੁਹਾਡਾ ਹੈ ਦੁਕਾਨ ਤੇ ਬੈਠਦੇ ਨੇ ਦੋਨੋਂ ਬੱਚਿਆਂ ਨੂੰ ਕੱਢ ਕੇ ਬਾਹਰ ਕਰੋ ਜੇ ਬੱਚੇ ਸਹਿਯੋਗ ਨਹੀਂ ਕਰ ਰਹੇ ਆਪਣੀ ਲਾਈਫ ਤੇ ਜਿਓ ਜਾਂ ਬੱਚਿਆਂ ਦੀ ਸ਼ਾਦੀ ਨਾ ਕਰੋ ਜਾਂ ਬੱਚਿਆਂ ਨੂੰ ਇਸ ਲਾਇਕ ਬਣਾਓ ਸਾਡੇ ਸਮਾਜ ਦਾ ਜਿਹੜਾ ਵਾਤਾਵਰਣ ਹੈ ਉਹ ਖਰਾਬ ਹੋ ਰਿਹਾ ਹੈ
ਤੁਸੀਂ ਉਹ ਨਾ ਅੱਜ ਦਾ ਜਿਹੜਾ ਟਾਈਮ ਹੈ ਮੈਂ ਹੁਣ ਟਾਈਮ ਘਟੇ ਤੁਹਾਡੇ ਨਾਲ ਗੱਲ ਕਰਨਾ ਲੋਕੀ ਪਤਾ ਹੈ ਲੋਕੀ ਉਹਨਾਂ ਚੀਜ਼ਾਂ ਨੂੰ ਸਪੋਰਟ ਕਰਦਾ ਸਾਡਾ ਯੂਥ ਸਾਡਾ ਸਮਾਜ ਦੇ ਲੋਕ शादी कर ली एक बीवी छड़ती 15 साल दूजी बीवी रख ली फिर तलाक देता फिर सत्ते में जाते जाके कुछ शो कर ले फोन फिल्मा बन रही ने ताड़ियां मार रहे हो तुसी सपोर्ट कर रहे हो व्हाट इज दिस किधर जा रहा है समाज इधर ते सरकारा नु ध्यान देना पेगा साडा यूथ नु इफेक्ट कर रही ने ये चीजा साडे माहौल खराब हो रहे ने बालिग और नाबालिग दा जेड़ा सरकारा ने एक सिस्टम फिट करता की बालिग 12 साल दी बच्ची नु पीरियड्स आ जांदे ने 17 साल दी बच्ची नु तुसी नाबालिग कहंदे हो 18 साल दी बच्ची नु तुसी बालिग कहंदे हो 21 20 साल दा मुंडा रेप कर दंदा उनु तुसी नाबालिग कह लेंदे हो 21 साल दा बच्चे दा तुसी ब्याह कर दंदे हो और ओ सुसाइड कर लेंदा उनु तुसी बालिग कह दंदे हो ए सिस्टम बदलना पेगा तुहाडा मेरा हुन टाइम जदो साडा सी साडे साडी जदो उदो सिचुएशन सी सानू ए सब टेक्नोलॉजी ने किते ना किते जे टेक्नोलॉजी स्ट्रेंथ भी देंदी है टेक्नोलॉजी खराब भी करदी है सरकार नु जेड़ा वक्त है इस टाइम संविधान जेड़े कानून बन चुके ने संशोधन करन दी बड़ी सख्त जरूरत है सेंसर बोर्ड जेको जी चीज है जेड़ा पूरी दुनिया नु इफेक्ट करता है कमीशन जेको जे लोका नु विचे बिठान दी पूरी हर स्टेट दे कमीशन दे चेयरपर्सन सेंसर बोर्ड च इन्वॉल्वमेंट होनी चाहिदी है सानू पता होना चाहिए इंस्ट्रक्शंस सडे इंडियन सोसाइटी सडे जेड़े यूथ नु खराब कर रही है सरकार निश्चित करन जे रेप दे सीन दिखांदे ने मार धार दिखांदे ने किते ना किते सोसाइटी इफेक्ट हुंदी है इना चीजा नाल ए बहुत चर्चा दा विषय संजीदा मुद्दे ने मैं बहुत भारत सरकार नु बहुत कुछ लिखदी रहंदी हां कि ए आज दा जेड़ा माहौल आ रिया आन वाले टाइम विच बच्चे शादियां ही नहीं करनगे लड़कियां मां ही नहीं बननगियां एहो जा समा आ रिया है की हो रिया है इमोशंस दा बहुत कम करनगे मैडम नाबे वाली जेड़ी माता दा तुसीं केस बहुत वधिया कमीशन ने हैंडल कीता पर ओहदे विच इक नवां पक्ष सामने आया पिंड वासियां दे विचों ज्यादातर माता दे दोषां नु नकार रहे ने जी उहनूं किवें देख लो जी कोई गल नहीं मेरे को कभी भी आके अपना पक्ष रख सकते ने और हमेशा कमीशन ने कभी भी एक तरफा सुन के कोई भी कार्रवाई नहीं की थी वो अपना पक्ष रख सकते थैंक यू सो मच।